ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭੈਰੋ ਬਾਣੀ ਨਾਮਦੇਵ ਜੀ ਕੀ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਰੇਹ ਜਿਹਬਾ ਕਰੋ ਸਤਖੰਡ, ਜਾਮ ਨਾ ਉਚਰਸ ਸ੍ਰੀ ਗੋਬਿੰਦ। ਰੰਗੀਲੇ ਜਿਹਬਾ ਹਰ ਕੈ ਨਾਏ, ਸੋ ਰੰਗ ਰੰਗੀਲੇ ਹਰ ਹਰ ਧਿਆਏ ਰਹਾਉ। ਹੁਣ ਜਿਹੜੇ ਪਹਿਲਾਂ ਇਸ ਟੀਕੇ ਜਿਹੜਾ ਗੁਰਬਾਣੀ ਦਾ ਟੀਕਾ ਹੋਇਆ ਹੈ ਉਹਦੇ ਵਿੱਚ ਅਰਥ ਕੀਤੇ ਗਏ ਹਨ ਕਿ ਭਾਈ ਜੇ ਹੁਣ ਕਦੇ ਮੇਰੀ ਜੀਭ ਪ੍ਰਭੂ ਦਾ ਨਾਮ ਨਾ ਜਪੇ ਤਾਂ ਮੈਂ ਇਸ ਦੇ 100 ਟੋਟੇ ਕਰ ਦਿਆਂਗਾ। ਹੁਣ ਸੋਚਣ ਵਾਲੀ ਇਹ ਗੱਲ ਹੈ ਕਿ ਬੋਲਣ ਦੇ ਕੰਮ ਜਿਹੜੀ ਆਉਂਦੀ ਹੈਗੀ ਆ ਉਹ ਜੀਭ ਨਹੀਂ ਬੋਲਦੀ। ਵਿੱਚ ਅੰਦਰ ਜਿਹੜਾ ਬੈਠਾ ਹੈ ਸਾਹ ਲੈ ਰਿਹਾ ਹੈ ਉਹ ਇਸ ਸਰੀਰ ਨੂੰ ਵਰਤ ਕੇ ਬੋਲ ਰਿਹਾ ਹੈ। ਹੁਣ ਜੀਭ ਇਕੱਲੀ ਥੋੜ੍ਹਾ ਬੋਲਦੀ ਹੈਗੀ ਹੈ। ਹੁਣ ਨਾਲੇ ਜੀਭ ਤਾਂ ਇੱਕ ਮੈਟਰ ਦਾ ਟੁਕੜਾ ਹੈਗਾ, ਮਾਸ ਦਾ ਟੁਕੜਾ ਹੈ। ਇਹਦੇ ਹੱਥ ਵਿੱਚ ਕੀ ਹੈਗਾ? ਇਹ ਤਾਂ ਜਿਵੇਂ ਅੰਦਰੋਂ ਬੁਲਾਉਂਦਾ ਹੈ ਇਹ ਬੋਲਦੀ ਹੈ। ਇਸ ਕਰਕੇ ਜਿਹੜੇ 100 ਟੋਟੇ ਕਰਨ ਦੀ ਗੱਲ ਕੀਤੀ ਗਈ ਹੈਗੀ ਆ, ਅਤੇ ਜੇ ਜੀਭ ਦੇ ਟੋਟੇ ਹੀ ਕਰ ਦਿੱਤੇ ਤਾਂ ਫਿਰ ਪਿੱਛੇ ਬਚਿਆ ਕੀ? ਹੁਣ ਇਸ ਤਰ੍ਹਾਂ ਦੇ ਜਦੋਂ ਅਰਥ ਕੀਤੇ ਹਨ ਤਾਂ ਸੰਗਤ ਨੂੰ ਉਹਦੇ ਵਿੱਚੋਂ ਕੁਝ ਸੇਧ ਮਿਲਣ ਵਾਲੀ ਨਹੀਂ ਹੈਗੀ। ਅਤੇ ਅਸੀਂ ਜੋ ਗੁਰਬਾਣੀ ਦੀ ਜਿੰਨੀ ਕੁ ਸਮਝ ਆਈ ਹੈ, ਗੁਰੂ ਦੇ ਉਪਦੇਸ਼ ਨੂੰ ਸਮਝਿਆ ਹੈ, ਉਹਦੇ ਅਨੁਸਾਰ ਇਸ ਦੀ ਵਿਆਖਿਆ ਕਰਨ ਦਾ ਯਤਨ ਕਰ ਰਹੇ ਹਾਂ। ਹੁਣ ਗੁਰਬਾਣੀ ਵਿੱਚ ਬਚਨ ਆਉਂਦਾ ਹੈ ਜਿਹੜੀ ਜਿਹਬਾ ਹੈ ਜਾਂ ਇੰਦਰੀ ਹੈ ਜਾਂ ਸਿਮਰਨੀ ਹੈ, ਇਹ ਸਾਰੇ ਸ਼ਬਦ ਜਿਹੜੇ ਇਹ ਆਪਣੀ ਆਤਮਾ ਜੋਤ ਵਾਸਤੇ ਆਏ ਹਨ। ਰਹਿਤ ਇੰਦਰੀ ਜਿਤ ਪੰਜ ਦੋਖ ਤੇ ਰਹਿਤ, ਨਾਨਕ ਕੋਟ ਮਦੇ ਕੋ ਐਸਾ ਅਪਰਸ। ਜਿਹੜਾ ਇੰਦਰੀ ਨੂੰ ਜਿੱਤ ਲੈਂਦਾ, ਆਪਣੀ ਬੁੱਧੀ ਨੂੰ ਜਿੱਤ ਲੈਂਦਾ ਹੈ, ਉਹ ਪੰਜ ਦੋਖ ਜਿਹੜੇ ਹੈਗੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈਗੇ ਉਹਨਾਂ ਤੋਂ ਬਚ ਜਾਂਦਾ ਹੈਗਾ। ਨਾਨਕ ਕੋਟ ਮਦੇ ਕੋ ਐਸਾ ਅਪਰਸ। ਨਾਨਕ ਜੀ ਕਹਿੰਦੇ ਹਨ ਕਰੋੜਾਂ ਦੇ ਵਿੱਚ ਕੋਈ ਉਹ ਬਿਰਲਾ ਹੁੰਦਾ ਹੈ। ਬਿਰਲੋ ਬਾਣੀ ਵਿਚਾਰਸੀ, ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਕਰ ਵਾਸਾ ਹੋਏ। ਬਾਣੀ ਦੀ ਜਿਹੜਾ ਵੀ ਵਿਚਾਰ ਕਰੇਗਾ, ਬਿਰਲਾ ਕੋਈ ਹੁੰਦਾ ਜਿਹੜਾ ਕਰਦਾ ਹੈ। ਜਿਹੜਾ ਕਰ ਲਏਗਾ ਉਹਦਾ ਆਪਣੇ ਨਿਜ ਘਰ ਮੂਲ ਸੱਚਖੰਡ ਵਿੱਚ ਵਾਸਾ ਹੋ ਸਕਦਾ ਹੈ। ਹੁਣ ਜਿਹੜੀ ਬੁੱਧੀ ਹੈਗੀ ਆ, ਜਿਹੜੀ ਅਕਲ ਹੈਗੀ ਆ, ਇਹ ਹੀ ਆਪਣੀ ਜਿਹੜੀ ਹੈਗੀ ਆ ਇਹ ਸੱਚ ਦਾ ਵਿਰੋਧ ਕਰਦੀ ਹੈਗੀ ਆ। ਜੀਭ ਜਿਹੜੀ ਹੈ ਫਿਜ਼ੀਕਲ ਬਾਡੀ ਜਿਹੜੀ ਹੈਗੀ ਆ, ਇਹਦਾ ਕੋਈ ਇਹਦੇ ਵਿੱਚ ਯੋਗਦਾਨ ਨਹੀਂ ਹੈ। ਜਿਵੇਂ ਜਿਵੇਂ ਜਿਹੜਾ ਅੰਦਰ ਬੈਠਾ ਸਾਹ ਲੈਂਦਾ ਹੈ ਉਹ ਜਦੋਂ ਉਹਦਾ ਧਿਆਨ ਤ੍ਰਿਕੁਟੀ ਵਿੱਚ ਜਾਂਦਾ ਹੈ ਤਾਂ ਉਹ ਸਰੀਰ ਦਾ ਕੰਟਰੋਲ ਕਰਦਾ ਹੈ ਅਤੇ ਉਹ ਜਿਸ ਤਰ੍ਹਾਂ ਉਹਦਾ ਜੀਅ ਕਰਦਾ ਹੈ। ਅਤੇ ਜਿਵੇਂ ਕਿਸੇ ਨੇ ਆਪਣਾ ਧਿਆਨ ਕੋਈ ਡਾਕਟਰ ਬਣਨ ਵਿੱਚ ਲਾ ਰਿਹਾ ਹੈ, ਕੋਈ ਇੰਜੀਨੀਅਰ ਬਣ ਰਿਹਾ ਹੈ, ਕੋਈ ਸਾਇੰਸ ਦੀ ਖੋਜ ਕਰ ਰਿਹਾ, ਕੋਈ ਕੁਛ ਕਰ ਰਿਹਾ, ਉਹ ਅੰਦਰ ਬੈਠਾ ਜਿਹੜਾ ਹੈਗਾ ਉਹ ਕਰਦਾ ਹੈ, ਨਾ ਕਿ ਸਰੀਰ ਤਾਂ ਜਿਹੜਾ ਹੈਗਾ ਇਹ ਪੰਜ ਭੂਤ ਦਾ ਪੁਤਲਾ ਹੈਗਾ। ਸਰੀਰ ਦਾ ਇਹਦੇ ਵਿੱਚ ਕੋਈ ਦੋਸ਼ ਨਹੀਂ ਹੈਗਾ। ਸਭ ਤੇ ਨੀਚ ਆਤਮ ਕਰ ਜਾਣੋ, ਮਨ ਮੈਂ ਇਹ ਸੁਖ ਧਾਰੋ। ਹੁਣ ਮਨ ਦੇ ਵਿੱਚ ਇਸ ਚੀਜ਼ ਨੂੰ ਸਮਝ ਲੈਣਾ ਚਾਹੀਦਾ ਹੈਗਾ। ਅਤੇ ਜੇ ਕੋਈ ਨੀਚ ਹੈਗਾ ਉਹ ਆਪਣੇ ਸੋਚ ਕਰਕੇ ਹੈ, ਨਾ ਕਿ ਸਰੀਰ ਕਰਕੇ। ਸਰੀਰ ਚੰਗਾ ਮਾੜਾ ਨਹੀਂ ਹੈਗਾ। ਸਰੀਰ ਤਾਂ ਜਿੱਦਾਂ ਦਾ ਕਿਸੇ ਨੂੰ ਮਿਲਿਆ ਹੈ ਉਹ ਉਹਨੂੰ ਵਰਤ ਰਿਹਾ ਹੈ। ਇਹ ਵੱਖਰੀ ਗੱਲ ਹੈ ਕਿ ਉਹ ਸੱਚ ਨੂੰ ਸਮਝਣ ਵਿੱਚ ਲਾ ਰਿਹਾ ਹੈ ਜਾਂ ਨਹੀਂ ਸਮਝਣ ਵਿੱਚ ਲਾ ਰਿਹਾ ਹੈਗਾ। ਅਗਨ ਪਾਣੀ ਬੋਲੇ ਪੜਵਾਓ, ਜਿਹਵਾ ਇੰਦਰੀ ਏਕ ਸੁਆਓ। ਦਿਸ਼ਟ ਵਿਕਾਰੀ ਨਾਹੀ ਭਉ ਭਾਓ, ਆਪ ਮਾਰੇ ਤਾਂ ਪਾਏ ਨਾਉ। ਹੁਣ ਜਿਹੜਾ ਸਰੀਰ ਹੈਗਾ ਪੰਜ ਤੱਤ ਦਾ ਸਰੀਰ ਹੈਗਾ। ਇਹਦੇ ਵਿੱਚ ਅਗਨੀ ਵੀ ਹੈ, ਪਾਣੀ ਵੀ ਹੈਗੀ ਆ, ਅਤੇ ਬੋਲਦਾ ਹੈਗਾ ਜਿੱਦਾਂ ਦਾ ਕਿਸੇ ਦਾ ਗਿਆਨ ਉਹੋ ਜਿਹਾ ਉਹ ਬੋਲਦਾ ਹੈਗਾ। ਅਤੇ ਜਿਹੜੀ ਜਿਹਵਾ ਇੰਦਰੀ ਹੈਗੀ, ਜਿਹੜੀ ਅੰਦਰ ਸਾਹ ਲੈਣ ਵਾਲੀ ਸ਼ਕਤੀ ਹੈਗੀ ਆ, ਆਤਮਾ ਹੈਗੀ ਆ, ਜੋਤ ਹੈਗੀ ਆ, ਉਹਨੂੰ ਜਿਹਵਾ ਕਹਿ ਲਓ ਜਾਂ ਇੰਦਰੀ ਕਹਿ ਲਓ ਜਾਂ ਜੋਤ ਕਹਿ ਲਓ, ਬੁੱਧੀ ਕਹਿ ਲਓ, ਅਕਲ ਕਹਿ ਲਓ, ਇੱਕੋ ਹੀ ਅਰਥ ਰੱਖਦੇ ਹਨ। ਦਿਸ਼ਟ ਵਿਕਾਰੀ ਨਾਹੀ ਭਉ ਭਾਉ। ਜਿਹਦੀ ਦ੍ਰਿਸ਼ਟੀ ਵਿਕਾਰਾਂ ਵਿੱਚ ਹੀ ਲੱਗੀ ਰਹਿੰਦੀ ਹੈ, ਗਲਤ ਹੀ ਸੋਚਣਾ ਹੈ, ਉਹਨੂੰ ਜਿਹੜਾ ਹੈਗਾ ਹੁਕਮ ਦਾ ਵਿਰੋਧ ਹੀ ਕਰਨਾ ਹੈ,
ਉਹਦੇ ਅੰਦਰ ਕੋਈ ਸੱਚ ਦਾ ਡਰ ਨਹੀਂ ਹੁੰਦਾ ਅਤੇ ਨਾ ਹੀ ਸੱਚ ਨੂੰ ਸਮਝਣ ਦੀ ਇੱਛਾ ਹੁੰਦੀ ਹੈ। ਕਿਉਂਕਿ ਆਪ ਮਰੇ ਤਾਂ ਪਾਏ ਨਾਉ, ਜਿਹੜਾ ਆਪਣੀ ਹਉਮੈ ਨੂੰ ਮਾਰ ਲੈਂਦਾ ਹੈ ਉਹ ਨਾਮ ਨੂੰ ਸਮਝਦਾ ਹੈ। ਉਸ ਤੋਂ ਬਗੈਰ ਜਿੰਨੇ ਵੀ ਆਪਣੀ ਮਨਮਰਜ਼ੀ ਪਿੱਛੇ ਆਪਾਂ ਚੱਲਦੇ ਹਾਂ ਉਹਨਾਂ ਨੂੰ ਸੱਚ ਦਾ ਕੋਈ ਡਰ ਜਾਂ ਸੱਚ ਨੂੰ ਸਮਝਣ ਦੀ ਉਹਨਾਂ ਦੀ ਕੋਈ ਇੱਛਾ ਨਹੀਂ ਹੁੰਦੀ। ਸ਼ਬਦ ਮਰੇ ਫਿਰ ਮਰਨ ਨਾ ਹੋਏ, ਬਿਨ ਮੂਏ ਕਿਉਂ ਪੂਰਾ ਹੋਏ। ਪ੍ਰਪੰਚ ਵਿਆਪ ਰਿਹਾ ਮਨ ਦੋਏ, ਥਿਰ ਨਾਰਾਇਣ ਕਰੇ ਸੋ ਹੋਏ। ਹੁਣ ਜਿੰਨਾ ਚਿਰ ਆਪਾਂ ਸ਼ਬਦ ਦੀ ਕਸਵੱਟੀ 'ਤੇ ਮਨ ਨੂੰ ਨਹੀਂ ਲਾਉਂਦੇ ਉਨਾ ਚਿਰ ਇਹ ਮਨ ਜਿਹੜਾ ਹੈਗਾ ਆਪਣੀ ਮਨਮਰਜ਼ੀ ਪਿੱਛੇ ਭੱਜਦਾ ਹੈਗਾ। ਜਿਹੜਾ ਸ਼ਬਦ ਦੀ ਕਸਵੱਟੀ 'ਤੇ ਲਾ ਕੇ ਆਪਣੀ ਬੁੱਧੀ ਨੂੰ ਚੇਂਜ ਕਰ ਲੈਂਦਾ ਹੈ, ਅਕਲ ਨੂੰ ਚੇਂਜ ਕਰ ਲੈਂਦਾ ਹੈ ਗੁਰਬਾਣੀ ਦੇ ਉਪਦੇਸ਼ ਦੁਆਰਾ, ਫਿਰ ਉਹ ਦੁਬਾਰਾ ਮਰਦਾ ਨਹੀਂ ਹੈਗਾ। ਬਿਨ ਮੂਏ ਕਿਉਂ ਪੂਰਾ ਹੋਏ, ਜਿੰਨਾ ਚਿਰ ਆਪਾਂ ਆਪਣੀ ਮਨ ਦੀ ਮਰਜ਼ੀ ਨੂੰ ਮਾਰ ਨਹੀਂ ਲੈਂਦੇ ਉਨਾ ਚਿਰ ਆਪਾਂ ਨੂੰ ਗੁਰਬਾਣੀ ਦੀ ਪੂਰੀ ਸਮਝ ਨਹੀਂ ਆਉਂਦੀ। ਕਿਉਂਕਿ ਪ੍ਰਪੰਚ ਵਿਆਪ ਰਿਹਾ ਮਨ ਦੋਏ, ਮਨ ਦੇ ਵਿੱਚ ਝੂਠ ਵਿਆਪ ਰਿਹਾ ਹੈਗਾ, ਲੋਕਾਂ ਨੂੰ ਠੱਗਣ ਦਾ, ਆਪਣੇ ਆਪ ਨੂੰ ਉੱਚਾ ਬਣਾਉਣ ਦਾ। ਥਿਰ ਨਾਰਾਇਣ ਕਰੇ ਸੋ ਹੋਏ, ਥਿਰ ਉਦੋਂ ਹੋ ਸਕਦਾ ਹੈ ਜਦੋਂ ਇਹ ਸੱਚ ਦੇ ਉਪਦੇਸ਼ ਨੂੰ ਲੈ ਲਵੇ, ਉਹਨੂੰ ਮੰਨ ਲਵੇ, ਉਹਦੇ ਅਨੁਸਾਰ ਚੱਲਣ ਲੱਗ ਜਾਏ, ਫਿਰ ਇਹਦੇ 'ਤੇ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ ਅਤੇ ਇਹ ਥਿਰ ਹੋ ਸਕਦਾ ਹੈ। ਹੁਣ ਜਿਹੜਾ ਜਿਹਵਾ ਹੈਗੀ ਆ, ਜਿਹਵਾ ਕਹਿ ਲਓ, ਇੰਦਰੀ ਕਹਿ ਲਓ, ਇਹਦਾ ਮਤਲਬ ਹੈਗਾ ਜਿਹੜੀ ਆਪਣੇ ਅੰਦਰ ਬੋਲਣ ਵਾਲੀ ਸ਼ਕਤੀ ਹੈਗੀ ਆ, ਜੋਤ ਹੈਗੀ ਆ, ਉਹਨੂੰ ਸੰਬੋਧਨ ਕਰਕੇ ਕਿਹਾ ਗਿਆ ਹੈਗਾ। ਰੇ ਜੇ ਬਾ ਕਰੋ ਸੱਤਖੰਡ, ਜਾਮ ਨਾ ਉਚਰਸ ਸ੍ਰੀ ਗੋਬਿੰਦ। ਕਿ ਹੇ ਮੇਰੀ ਜਿਹਵਾ, ਹੇ ਮੇਰੀ ਅੰਤਰਾਤਮਾ, ਤੈਨੂੰ ਮੈਂ ਸੱਚਖੰਡ ਬਣਾ ਦੇਵਾਂ। ਸੱਤਖੰਡ ਦਾ ਮਤਲਬ ਸੱਚਖੰਡ ਹੈਗਾ, ਸੱਚਖੰਡ ਅਨੁਸਾਰ ਹੀ ਬਣਾ ਦੇਵਾਂ। ਜਾਮ ਨਾ ਉਚਰਸ ਸ੍ਰੀ ਗੋਬਿੰਦ, ਕਿਉਂਕਿ ਤੂੰ ਸੱਚਖੰਡ ਇਸ ਕਰਕੇ ਬਣਾਉਣਾ ਹੈ ਕਿਉਂਕਿ ਤੂੰ ਝੂਠ ਦੇ ਪਿੱਛੇ ਲੱਗੀ ਹੈਗੀ ਆ ਅਤੇ ਸ੍ਰੀ ਗੋਬਿੰਦ ਜਿਹੜਾ ਹੈਗਾ ਹੁਕਮ ਹੈਗਾ, ਸ਼ਬਦ ਗੁਰੂ ਹੈਗਾ, ਉਹਦਾ ਉਪਦੇਸ਼ ਤੂੰ ਲੈਂਦੀ ਨਹੀਂ ਹੈ, ਉਹਦਾ ਉਚਾਰਨ ਨਹੀਂ ਕਰਦੀ ਹੈ। ਇਸ ਕਰਕੇ ਮੈਂ ਜਿਹੜਾ ਤੈਨੂੰ ਆਪਣੀ ਬੁੱਧੀ ਨੂੰ, ਜਿਹੜਾ ਆਪਣਾ ਮੂਲ ਆਪਣੀ ਬੁੱਧੀ ਨੂੰ ਸੰਬੋਧਨ ਕਰਦਾ ਹੈ ਕਿ ਮੈਂ ਜਿਹੜਾ ਹੈਗਾ ਤੈਨੂੰ ਸੱਚਖੰਡ ਬਣਾਉਣਾ ਚਾਹੁੰਦਾ ਹੈਗਾ, ਤਾਂ ਕਿ ਜਿਹੜਾ ਸ੍ਰੀ ਗੋਬਿੰਦ ਹੈਗਾ, ਜਿਹੜਾ ਸ਼ਬਦ ਗੁਰੂ ਹੈਗਾ, ਤੂੰ ਉਹਦੇ ਉਪਦੇਸ਼ ਦਾ ਵਿਖਿਆਨ ਕਰ ਸਕੀ। ਕਿਉਂਕਿ ਜਿਹੜਾ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਹੁਣ ਜੇ ਤਾਂ ਆਪਾਂ ਸੱਚ ਦੇ ਨਾਲ ਸੱਚ ਦੀ ਵਿਚਾਰ ਕਰ ਰਹੇ ਹੈਗੇ ਆ ਤਾਂ ਆਪਾਂ ਸੱਚਖੰਡ ਵਿੱਚ ਹੀ ਹਾਂ, ਪਰ ਜੇ ਆਪਾਂ ਝੂਠੀਆਂ ਕਹਾਣੀਆਂ ਜਾਂ ਹੋਰ ਜੋ ਵੀ ਝੂਠ ਦੇ ਕੰਮਾਂ ਕਾਰਾਂ ਵਿੱਚ ਲੱਗੇ ਹੋਏ ਹਾਂ, ਕੱਚੀਆਂ ਬਾਣੀਆਂ ਪਿੱਛੇ ਲੱਗੇ ਹੋਏ ਹਾਂ, ਅਤੇ ਆਪਾਂ ਜਿਹੜਾ ਹੈਗਾ ਧਿਆਨ ਉਹ ਜਮ ਜਿਹੜਾ ਹੈਗਾ ਫਿਰ ਉਹ ਆਪਣੇ 'ਤੇ ਨਿਗਾਹ ਰੱਖਦਾ ਹੈਗਾ। ਰੰਗੀਲੇ ਜਿਹਵਾ ਹਰ ਕੈ ਨਾਏ, ਸੋ ਰੰਗ ਰੰਗੀਲੇ ਹਰ ਹਰ ਧਿਆਏ ਰਹਾਓ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਜਾਂ ਭਗਤ ਨਾਮਦੇਵ ਜੀ ਉਪਦੇਸ਼ ਕਰਦੇ ਹਨ ਕਿ ਜਿਹੜੀ ਜੀਭ ਹੈ ਜਦੋਂ ਇਹਨੂੰ ਸੱਚ ਦਾ ਰੰਗ ਚੜ੍ਹ ਜਾਂਦਾ ਹੈ, ਜਿਹਵਾ ਦਾ ਮਤਲਬ ਜੀਭ ਜਿਹੜੀ ਆ ਫਿਜ਼ੀਕਲ ਟੰਗ ਹੈਗੀ ਆ, ਜਾਂ ਜਿਹੜੀ ਜੀਭ ਹੈਗੀ, ਜਿਹਵਾ ਦਾ ਮਤਲਬ ਜਿਹੜੀ ਵਿੱਚ ਜੀਭ ਨਹੀਂ ਹੈਗਾ, ਜੋਤ ਹੈ, ਅਕਲ ਹੈ, ਅੰਤਰਾਤਮਾ ਹੈ, ਇਹਨੂੰ ਸਮਝਣਾ ਹੈਗਾ। ਅਤੇ ਜਦੋਂ ਇਹ ਸੱਚ ਦੇ ਰੰਗ ਵਿੱਚ ਰੰਗੀ ਜਾਂਦੀ ਹੈ, ਹਰ ਕੇ ਨਾ ਹੈ, ਹਰ ਦੇ ਨਾਮ ਦੇ ਵਿੱਚ ਰੰਗੀ ਜਾਂਦੀ ਹੈ। ਸੋ ਰੰਗ ਰੰਗੀਲੇ ਹਰ ਹਰ ਧਿਆਏ, ਜਦੋਂ ਇਹ ਸ੍ਰੇਸ਼ਟ ਰੰਗ ਦੇ ਵਿੱਚ ਰੰਗੀ ਜਾਂਦੀ ਹੈ ਤਾਂ ਫਿਰ ਇਹਦਾ ਧਿਆਨ ਹਰ ਵਿੱਚ ਰਹਿੰਦਾ ਹੈ, ਸੱਚ ਵਿੱਚ ਰਹਿੰਦਾ ਹੈ, ਹੁਕਮ ਅਨੁਸਾਰ ਰਹਿੰਦਾ ਹੈਗਾ। ਹੁਣ ਜੇ ਆਪਾਂ ਜੀਭ ਦੀ ਗੱਲ ਕਰ ਲਓ ਤਾਂ ਜੀਭ ਜਿਹੜੀ ਇਹ ਫਿਜ਼ੀਕਲ ਚੀਜ਼ ਹੈਗੀ ਆ, ਇਹਦਾ ਜਿਹੜਾ ਆਪਣੀ ਸੋਚ 'ਤੇ ਜਿਹੜਾ ਅਸਰ ਹੈਗਾ ਉਹ ਆਪਣੇ ਅੰਦਰ ਜਿੱਦਾਂ ਦਾ ਗਿਆਨ ਹੈ ਉੱਦਾਂ ਦੀ ਆਪਣੀ ਸੋਚ ਹੈ, ਨਾ ਕਿ ਇਹ ਜੀਭ ਫਿਜ਼ੀਕਲ ਜਿਹੜੀ ਜੀਭ ਹੈਗੀ ਹੈ ਇਹਦਾ ਕੋਈ ਇਹਦੇ 'ਤੇ ਅਸਰ ਨਹੀਂ ਹੈਗਾ। ਕਿਉਂਕਿ ਜੇ ਇਹ ਜੇਬਾਂ ਦੇ ਹੀ ਆਪਾਂ 100 ਟੋਟੇ ਕਰਨੇ ਹੈਗੇ ਆ ਅਤੇ ਫਿਰ ਕਿਸੇ ਨੇ ਅਜੇ ਤੱਕ ਕੀਤੇ ਤਾਂ ਹੈ ਨਹੀਂ, ਜੇ ਕਿਸੇ ਨੇ ਕੀਤੇ ਨਹੀਂ ਤਾਂ ਫਿਰ ਕਿਸੇ ਨੂੰ ਸਮਝ ਵੀ ਨਹੀਂ ਆਈ ਹੈਗੀ। ਕਿਉਂਕਿ ਜਦੋਂ ਆਪਾਂ ਅਰਥ ਜਿਹੜੇ ਹੈਗੇ ਆ, ਜਿਹੜਾ ਦਿਸਦਾ ਹੈਗਾ ਸਰੀਰ ਉਹਦੇ 'ਤੇ ਲਾ ਦਿੰਦੇ ਆ ਤਾਂ ਫਿਰ ਵਿੱਚੋਂ ਕੁਝ ਵੀ ਨਹੀਂ ਨਿਕਲ ਆਉਂਦਾ। ਸਤਿਗੁਰ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਕਹਿਣ ਵਾਲੇ ਵੀ ਕੱਚੇ ਹੀ ਹੈਗੇ, ਕੱਚੀਆਂ ਗੱਲਾਂ ਕਰਦੇ ਆ ਅਤੇ ਫਿਰ ਉਹ ਕੱਚੀ ਦਾ ਹੀ ਵਿਖਿਆਨ ਕਰਦੇ ਹੈਗੇ ਆ। ਕਿਉਂਕਿ ਅੰਦਰ ਜਿਹੜੀਆਂ ਹੈਗੀਆਂ ਸੱਚ ਨੂੰ ਸਮਝਣ ਦੀ ਤਾਂ ਕਿਸੇ ਦੀ ਇੱਛਾ ਨਹੀਂ ਹੈਗੀ। ਇਸ ਕਰਕੇ ਜੇ ਕਿਸੇ ਨੇ ਸੱਚ ਨੂੰ ਸਮਝਣਾ ਹੈ
ਤਾਂ ਉਸ ਨੂੰ ਦੇਹੀ ਗੁਪਤ ਵਿਦੇਹੀ ਦਿਸੇ। ਜਿਹੜੀ ਗੁਪਤ ਦੇਹੀ ਹੈਗੀ ਆ, ਜਿਹੜੀ ਆਪਣੀ ਸੋਚ ਹੈਗੀ ਆ, ਉਹਨੂੰ ਸਮਝਣਾ ਪਵੇਗਾ। ਫਿਰ ਉਹ ਸੋਚ ਨੂੰ ਗੁਰਬਾਣੀ ਅਨੁਸਾਰ ਬਣਾਉਣਾ ਪਊਗਾ, ਫਿਰ ਉਹਨੂੰ ਗੁਰਬਾਣੀ ਦੀ ਸਮਝ ਆ ਸਕਦੀ ਹੈ। ਹੋਰ ਆ ਜੋ ਵੀ ਲਿਖਿਆ ਗਿਆ ਹੈਗਾ ਤੁਸੀਂ ਪੜ੍ਹ ਕੇ ਦੇਖ ਲਿਓ, ਅਤੇ ਇਹਦੇ ਵਿੱਚੋਂ ਕੁਝ ਮਿਲਣ ਵਾਲਾ ਨਹੀਂ ਹੈਗਾ, ਕਿਉਂਕਿ ਜਿਹੜੇ ਸਾਰੇ ਅਰਥ ਕੱਚੇ ਕੀਤੇ ਗਏ ਹਨ। ਬਾਣੀ ਪੱਕੀ ਦੀ ਗੱਲ ਕਰਦੀ ਹੈ, ਨਿਰਾਕਾਰ ਦੀ ਗੱਲ ਕਰਦੀ ਹੈ। ਇਹ ਅਰਥ ਜਿਹੜੇ ਹੈਗੇ ਸਾਰੇ ਹੀ ਇਹ ਸਰੀਰ ਨੂੰ ਸੰਬੋਧਨ ਕਰਕੇ ਲਿਖੀ ਜਾਂਦੇ ਹਨ। ਇਸੇ ਕਰਕੇ ਆਪਾਂ ਨੂੰ ਸਮਝ ਨਹੀਂ ਪੈ ਰਹੀ ਹੈ। ਮਿਥਿਆ ਜਿਹਵਾ ਅਵਰੇ ਕਾਮ, ਨਿਰਵਾਣ ਪਦ ਇੱਕ ਹਰਿ ਕੋ ਨਾਮ। ਅਸੰਖ ਕੋਟ ਅਨ ਪੂਜਾ ਕਰੀ, ਏਕ ਨ ਪੂਜਸ ਨਾਮੇ ਹਰੀ। ਹੁਣ ਭਗਤ ਨਾਮਦੇਵ ਜੀ ਕਹਿੰਦੇ ਹਨ ਕਿ ਇਹ ਜਿਹੜੀ ਜਿਹਵਾ ਹੈਗੀ ਆ, ਜਦੋਂ ਝੂਠੇ ਅਵਰੇ ਕਾਮ ਭਾਵ ਝੂਠ ਦੇ ਕੰਮਾਂ ਵਿੱਚ ਲੱਗੀ ਹੈ ਅਤੇ ਇਹ ਝੂਠੀ ਹੈ, ਮਿਥਿਆ ਹੈ। ਮਿਥਿਆ ਉਹ ਚੀਜ਼ ਹੁੰਦੀ ਹੈ ਜਿਹੜੀ ਹਮੇਸ਼ਾ ਨਹੀਂ ਰਹਿਣ ਵਾਲੀ, ਜਿਹੜੀ ਸੱਚ ਨਹੀਂ ਹੁੰਦੀ, ਉਹਨੂੰ ਮਿਥਿਆ ਕਿਹਾ ਗਿਆ ਹੈ। ਹੁਣ ਮਿਥਿਆ ਜਿਹਵਾ ਅਵਰੇ ਕਾਮ, ਹੁਣ ਇਹ ਜਿਹੜੀ ਜੀਵ ਜਿਹੜੀ ਆਪਾਂ ਜੇ ਫਿਜ਼ੀਕਲ ਜਿਵੇਂ ਉੱਪਰ ਜੀਵ ਕਿਹਾ ਗਿਆ ਹੈਗਾ, ਮਨੁੱਖੀ ਜਿਹੜਾ ਜਿਹਦੇ ਨਾਲ ਆਪਾਂ ਹੁਣ ਰੋਟੀ ਅੰਦਰ ਲੰਘਾਉਂਦੇ ਹਾਂ ਜਾਂ ਹੋਰ ਬੋਲਣ ਵਿੱਚ ਸਹਾਇਤਾ ਕਰਦੀ ਹੈ। ਹੁਣ ਇਹ ਜੇ ਪਾਣੀ ਪੀ ਰਹੀ ਹੈ ਜਾਂ ਹੋਰ ਰੋਟੀ ਖਾ ਰਹੀ ਹੈ, ਕਿ ਇਹਦੇ ਲਈ ਇਹਦੇ ਅਵਰਾ ਕਾਮ ਹੈਗੇ ਇਹ, ਕਿ ਇਹਦੇ ਜਿਹੜੇ ਕੰਮ ਕਰਨ ਵਾਲੇ ਨਹੀਂ ਹੈ। ਇਹਦਾ ਤਾਂ ਕੰਮ ਹੀ ਇਹੋ ਆ, ਰੋਟੀ ਖਾਣਾ ਜਾਂ ਹੋਰ ਖਾਣ ਦੇ ਵਿੱਚ ਹੈਲਪ ਕਰਨੀ। ਹੁਣ ਜਿਹੜੀ ਅਸਲੀ ਜਿਹਵਾ ਹੈ ਉਹ ਹੈ ਜੋਤ ਹੈ, ਬੁੱਧੀ ਹੈ, ਅਕਲ ਹੈ, ਉਹਨੂੰ ਸੰਬੋਧਨ ਕਰਕੇ ਕਿਹਾ ਗਿਆ। ਇਸੇ ਕਰਕੇ ਜੇ ਇਹਦੇ ਨਾਲ ਇੱਥੇ ਜੋੜਦੇ ਤਾਂ ਕੁਛ ਵੀ ਨਹੀਂ ਲੱਭਦਾ, ਕੁਛ ਵੀ ਨਹੀਂ ਸਮਝ ਆਉਂਦੀ ਕਿ ਕੀ ਕਹਿਣ ਦੀ ਕੋਸ਼ਿਸ਼ ਕੀਤੀ ਭਗਤ ਜੀ ਨੇ। ਜਿੰਨਾ ਚਿਰ ਬੁੱਧੀ ਜਾਂ ਅਕਲ ਜਿਹੜੇ ਹੋਰ ਦੂਸਰੇ ਝੂਠ ਦੇ ਕੰਮਾਂ ਵਿੱਚ ਲੱਗੀ ਹੈਗੀ ਆ, ਉਹਨਾਂ ਚਿਰ ਇਹ ਮਿਥਿਆ ਹੈ, ਝੂਠੀ ਹੈ। ਨਿਰਵਾਣ ਪਦ, ਜਿਹੜਾ ਨਿਰਵਾਣ ਪਦ ਹੈਗਾ, ਜਿਹੜੀ ਪਰਮ ਗਤੀ ਹੈਗੀ ਆ, ਉਹ ਇੱਕ ਹਰਿ ਕੋ ਨਾਮ, ਇੱਕ ਜਿਹੜਾ ਸੱਚ ਦਾ ਗਿਆਨ ਹੈਗਾ, ਉਹਦੇ ਨਾਲ ਜਿਹੜਾ ਨਿਰਵਾਣ ਪਦ ਮਿਲਦਾ ਹੈ, ਉਹਦੇ ਨਾਲ ਪਰਮ ਗਤੀ ਹੁੰਦੀ ਹੈ। ਬਾਕੀ ਜਿੰਨੇ ਵੀ ਕੰਮ ਹੈਗੇ ਆ, ਜਿੰਨੀਆਂ ਵੀ ਆਪਾਂ ਖੋਜਾਂ ਕਰ ਰਹੇ ਹਨ, ਉਹ ਸਾਰੇ ਕੰਮ ਜਿਹੜੇ ਗੁਰਬਾਣੀ ਮਿਥਿਆ ਮੰਨਦੀ ਹੈ। ਇਸ ਕਰਕੇ ਜੇ ਉੱਪਰ ਗਿਆ ਸੀ ਨਾ ਸੱਚਖੰਡ, ਜੇ ਕਿਸੇ ਨੇ ਇਹਨੂੰ ਸੱਚਖੰਡ ਬਣਾਉਣਾ ਆਪਣੇ ਹਿਰਦੇ ਨੂੰ, ਤਾਂ ਉਹਨੂੰ ਫਿਰ ਨਿਰਵਾਣ ਪਦ ਜਿਹੜਾ ਪਰਮ ਗਤੀ ਪਾਉਣੀ ਆ, ਇੱਕ ਹਰਿ ਕੋ ਨਾਮ, ਇੱਕ ਆਪਣੇ ਮੂਲ ਦਾ ਗਿਆਨ ਜਿਹੜਾ ਹਰਿ ਕੋ ਨਾਮ, ਜਿਹੜਾ ਸੱਚ ਦਾ ਗਿਆਨ, ਸੱਚ ਦੀ ਜਾਣਕਾਰੀ ਉਹ ਲੈਣੀ ਪਵੇਗੀ। ਉਹਦੇ ਨਾਲ ਇਹ ਮਿਥਿਆ ਜਿਹੜੀ ਜਿਹਵਾ ਹੈਗੀ, ਜਿਹੜੀ ਮਿਥਿਆ ਰਸਨਾ ਵੀ ਕਹਿੰਦੇ, ਇਹਨੂੰ ਸਿਮਰਨੀ ਵੀ ਕਹਿੰਦੇ ਹਨ, ਇਹ ਮਿਥਿਆ ਤੋਂ ਫਿਰ ਸੱਚਖੰਡ ਬਣ ਸਕਦੀ ਹੈ। ਜਿੰਨਾ ਚਿਰ ਆਪਾਂ ਇਹ ਸੰਸਾਰ ਵਿੱਚ ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਦੇ ਹਾਂ, ਉਨਾ ਚਿਰ ਇਹ ਝੂਠ ਪਿੱਛੇ ਲੱਗੀ ਹੋਣ ਕਰਕੇ ਮਿਥਿਆ ਹੈਗੇ ਆ। ਇਸ ਕਰਕੇ ਮਿਥਿਆ ਜਿਹਵਾ ਅਤੇ ਸੱਚਖੰਡ ਜਿਹਵਾ, ਇਹਦਾ ਮਤਲਬ ਦੋਨੇ ਹੀ ਇੱਕ ਦੂਜੇ ਦੇ ਵਿਪਰੀਤ ਸ਼ਬਦ ਅਰਥ ਰੱਖ ਰਹੇ ਹਨ, ਜਿਵੇਂ ਇਹ ਗੁਰਬਾਣੀ ਦਾ ਪਤਾ ਕਹਿ ਰਿਹਾ ਹੈ। ਅਸੰਖ ਕੋਟ ਅਨ ਪੂਜਾ ਕਰੀ, ਏਕ ਨ ਪੂਜਸ ਨਾਮੇ ਹਰੀ। ਭਗਤ ਨਾਮਦੇਵ ਜੀ ਕਹਿੰਦੇ ਹਨ ਕਿ ਕਰੋੜਾਂ ਹੀ ਤਰੀਕਿਆਂ ਨਾਲ ਜੇ ਕੋਈ ਸੱਚ ਦੀ, ਜਿਵੇਂ ਕੋਈ ਮੂਰਤੀ ਨੂੰ ਨੜਾ ਰਿਹਾ ਹੈ, ਕੋਈ ਹੋਰ ਸਰੀਰ ਦੇ ਨਾਲ ਸੇਵਾਵਾਂ ਕਰ ਰਿਹਾ ਕਿ ਮੈਨੂੰ ਸੱਚ ਦੀ ਸਮਝ ਆ ਜਾਵੇ, ਇਹ ਜਿੰਨੇ ਵੀ ਵਚਨ, ਜਿੰਨੇ ਵੀ ਇਹ ਯਤਨ ਹੈਗੇ ਆ, ਇਹਦੇ ਨਾਲ ਸੱਚ ਦੀ ਸਮਝ ਨਹੀਂ ਆ ਸਕਦੀ। ਏਕ ਨ ਪੂਜਸ ਨਾਮੇ ਹਰੀ, ਭਗਤ ਨਾਮਦੇਵ ਜੀ ਕਹਿੰਦੇ ਹਨ ਕਿ ਇਹ ਜਿਹੜਾ ਇੱਕ ਆ, ਜਿਹੜਾ ਸੱਚ ਹੈ, ਜਿਹੜਾ ਆਪਣਾ ਮੂਲ ਹੈ, ਉਹਦੇ ਗਿਆਨ ਦੇ ਬਰਾਬਰ ਪਹੁੰਚ ਨਹੀਂ ਸਕਦੇ। ਜਿੰਨੇ ਮਰਜ਼ੀ ਕਰਕੇ ਦੇਖ ਲਓ, ਇਹਦੇ ਵਿੱਚੋਂ ਕੁਝ ਨਹੀਂ ਮਿਲਣਾ। ਸਭ ਤੇ ਉੱਤਮ ਹਰਿ ਕੀ ਕਥਾ, ਨਾਮ ਸੁਨਤ ਦਰਦ ਦੁੱਖ ਲਥਾ। ਕਿਉਂਕਿ ਜਿਹੜੀ ਸਭ ਤੋਂ ਉੱਤਮ ਕਥਾ ਹੈਗੀ, ਉਹ ਹਰਿ ਕੀ ਕਥਾ, ਜਿਹੜਾ ਆਪਣਾ ਮੂਲ ਹੈਗਾ, ਉਹਦੀ ਕਥਾ, ਉਹਦੇ ਬਾਰੇ ਜਾਣਕਾਰੀ ਹੈ। ਅਤੇ ਬਾਕੀ ਜਿਹੜੀਆਂ ਕਥਾਵਾਂ ਹਨ, ਸੰਸਾਰੀ ਹਨ, ਉਹ ਸਾਰੀਆਂ ਝੂਠੀਆਂ ਹਨ, ਜੋ ਸਰੀਰਾਂ ਦੀਆਂ ਹਨ। ਇਸ ਕਰਕੇ ਇਹ ਜਿਹੜਾ ਸੱਚ ਦਾ ਗਿਆਨ ਹੈ, ਇਹਦੀ ਜਾਣਕਾਰੀ ਹੈ, ਇਹਦੇ ਬਰਾਬਰ ਨਹੀਂ ਪਹੁੰਚ ਸਕਦੀਆਂ। ਏਕ ਨ ਪੂਜਸ ਨਾਮੇ ਹਰੀ, ਨਾਮਦੇਵ ਜੀ ਕਹਿੰਦੇ ਕਿ ਹਰਿ ਦੇ ਗਿਆਨ ਦੇ ਬਰਾਬਰ ਇਹ ਨਹੀਂ ਪਹੁੰਚ ਸਕਦੀਆਂ। ਪ੍ਰਣਵੈ ਨਾਮਦੇਵ ਇਹੋ ਕਰਨਾ, ਅਨੰਤ ਰੂਪ ਤੇਰੇ ਨਾਰਾਇਣਾ। ਭਗਤ ਨਾਮਦੇਵ ਜੀ ਕਹਿੰਦੇ ਹਨ ਕਿ ਸਾਨੂੰ ਇੱਕੋ ਹੀ ਇਹੋ ਕੰਮ ਕਰਨਾ ਚਾਹੀਦਾ ਹੈਗਾ। ਉਹ ਕਿਹੜਾ, ਕਿ ਆਪਣਾ ਜਿਹੜਾ ਮੂਲ ਹੈਗਾ, ਉਹਦੀ ਖੋਜ ਕਰਨੀ ਚਾਹੀਦੀ, ਉਹਦੇ ਬਾਰੇ ਜਾਣਕਾਰੀ ਲੈਣੀ ਚਾਹੀਦੀ, ਉਹਦਾ ਗਿਆਨ ਲੈਣਾ ਚਾਹੀਦਾ। ਅਨੰਤ ਰੂਪ ਤੇਰੇ ਨਾਰਾਇਣ, ਕਿਉਂਕਿ ਇਹਦੇ ਜਿਹੜੇ ਮਨ ਦੇ ਰੂਪ ਹੈਗੇ ਆ, ਜਿਹੜੀਆਂ ਇੱਛਾਵਾਂ ਦੇ ਰੂਪ ਹੈਗੇ, ਉਹ ਅਨੰਤ ਹਨ,
ਪਰ ਜਿਹੜਾ ਆਪਣਾ ਮੂਲ ਜਿਹੜਾ ਅੰਦਰ ਸਾਹ ਲੈਂਦਾ ਹੈ, ਜਿਹੜੀ ਆਪਣੀ ਅੰਤਰਾਤਮਾ ਹੈਗੀ ਆ, ਜਦੋਂ ਆਪਾਂ ਆਪਣੇ ਆਪੇ ਦੀ ਖੋਜ ਕਰਦੇ ਹਾਂ ਤਾਂ ਸਾਰਿਆਂ ਦਾ ਜਿਹੜਾ ਮੂਲ ਉਹ ਸੱਚ ਹੀ ਹੈਗੀ ਆ। ਬੋਲੇ ਭਰਥਰੀ ਸਤ ਸਰੂਪ ਪਰਮ ਤੱਤ ਮੈਂ ਰੇਖ ਨਾ ਰੂਪ। ਆਪਾਂ ਹਰੇਕ ਜਿਹੜਾ ਜੀਵ ਹੈਗਾ ਉਹ ਪਰਮ ਤੱਤ ਹਾਂ, ਪਰ ਆਪਣੇ ਅੰਦਰ ਇੱਛਾ ਪੈਦਾ ਹੋਈ ਹੈ। ਇੱਛਾ ਦੇ ਕਰਕੇ ਆਪਣਾ ਇਹ ਫਿਜ਼ੀਕਲ ਬਾਡੀ ਹੈ। ਫਿਜ਼ੀਕਲ ਬਾਡੀ ਦੇ ਨਾਲ ਆਪਾਂ ਅੱਗੇ ਤੋਂ ਅੱਗੇ ਹੋਰ ਪਸਾਰਾ ਕੀਤਾ ਹੋਇਆ ਹੈ। ਜਿੰਨਾ ਚਿਰ ਇਸ ਪਸਾਰੇ ਵਿੱਚ ਫਸੇ ਹੋਏ ਆਪਾਂ ਦੁਖੀ ਹਾਂ। ਪਰ ਜੇ ਆਪਾਂ ਆਪਣੇ ਆਪ ਨੂੰ ਖੋਜਦੇ ਹਾਂ, ਜਦੋਂ ਖੋਜਦੇ ਹਾਂ, ਸਭ ਤੋਂ ਪਹਿਲਾਂ ਪਤਾ ਲੱਗਦਾ ਨਾ ਮਨ ਤੋਂ ਹੈ ਨਾ ਤਨ ਤੋਂ ਹੈ, ਮਾਇਆ ਮੋਹ ਵਿਆਪਿਆ ਤੋਂ ਹੈ। ਵੀ ਨਾ ਤੂੰ ਮਨ ਹੈਗਾ ਅਤੇ ਨਾ ਤੂੰ ਤਨ ਹੈਗਾ, ਕਿਉਂਕਿ ਹਉਮੈ ਕਰਕੇ ਆਪਾਂ ਮੰਨਦੇ ਕਿ ਮੈਂ ਸਰੀਰ ਹਾਂ, ਬਸ ਤੂੰ ਤਾਂ ਸਰੀਰ ਵੀ ਨਹੀਂ ਹੈਗਾ, ਕਿਉਂਕਿ ਸਰੀਰ ਤਾਂ ਹਮੇਸ਼ਾ ਰਹਿੰਦਾ ਨਹੀਂ। ਜੇ ਰਹਿੰਦਾ ਨਹੀਂ ਤਾਂ ਫਿਰ ਇਹਦਾ ਮਤਲਬ ਸੱਚ ਨਹੀਂ ਹੈ, ਮਿਥਿਆ ਹੈਗਾ। ਫਿਰ ਉਹ ਤੋਂ ਬਾਅਦ ਪਤਾ ਲੱਗਦਾ ਹੈਗਾ ਕਿ ਜਿਹੜਾ ਅੰਦਰ ਤਨ ਹੈਗਾ, ਜਿਹੜਾ ਅੰਦਰ ਗਿਆਨ ਹੈਗਾ, ਉਹ ਵੀ ਅਗਿਆਨ ਹੀ ਹੈਗਾ, ਫਿਰ ਉਹ ਵੀ ਨਹੀਂ ਰਹਿਣ ਵਾਲਾ। ਫਿਰ ਪਤਾ ਲੱਗਦਾ, ਉਸ ਤੋਂ ਬਾਅਦ ਪਤਾ ਲੱਗਦਾ ਕਿ ਹੋਰ ਫਿਰ ਅੱਗੇ ਰਹਿੰਦਾ ਕੀ ਹੈ। ਫਿਰ ਪਤਾ ਲੱਗਦਾ ਜਿਹੜਾ ਸੱਚ ਹੈਗਾ ਉਹ ਹਮੇਸ਼ਾ ਰਹਿੰਦਾ, ਜਿਹੜੀ ਜੋਤ ਹੈ ਸੱਚ ਹੈਗੀ, ਸੱਚ ਸਰੂਪ ਹੈਗੀ ਆ। ਅਤੇ ਇਹਨੂੰ ਖੋਜਣਾ ਹੈਗਾ। ਜਿਹੜਾ ਇਹਨੂੰ ਖੋਜ ਲਏਗਾ ਉਹਨੂੰ ਸੱਚ ਦੀ ਸਮਝ ਪੈ ਜਾਂਦੀ ਹੈ। ਖੋਜਤ ਖੋਜਤ ਅੰਮ੍ਰਿਤ ਪੀਆ, ਖਿਮਾ ਗਹੀ ਮਨ ਸਤਿਗੁਰ ਦੀਆ, ਖਰਾ ਖਰਾ ਆਖੇ ਸਭ ਕੋਏ, ਖਰਾ ਰਤਨ ਜੁਗ ਚਾਰੇ ਹੋਏ। ਜਦੋਂ ਆਪਾਂ ਗੁਰਬਾਣੀ ਦੇ ਉਪਦੇਸ਼ ਦੀ ਗੁਰ ਕੀ ਸੇਵਾ ਸ਼ਬਦ ਵਿਚਾਰ ਕਰਦੇ ਹਾਂ ਤਾਂ ਉਹਦੇ ਵਿੱਚੋਂ ਜਿਹੜੀ ਸਮਝ ਪੈਂਦੀ ਹੈ ਉਹਨੂੰ ਅੰਮ੍ਰਿਤ ਪੀਣਾ ਕਿਹਾ ਗਿਆ। ਖੋਜਤ ਖੋਜਤ ਅੰਮ੍ਰਿਤ ਪੀਆ, ਖਿਮਾ ਗਹੀ ਮਨ ਸਤਿਗੁਰ ਦੀਆ। ਹੁਣ ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਹੁਣ ਜਿਹੜਾ ਮਨ ਆਪਣੇ ਸਤਿਗੁਰ ਭਾਵ ਸੱਚ ਦੇ ਗਿਆਨ ਅੱਗੇ ਆਪਣੇ ਮਨ ਦੀ ਮਰਜ਼ੀ ਛੱਡ ਦਿੰਦਾ ਹੈ, ਜੋ ਗੁਰਬਾਣੀ ਦਾ ਉਪਦੇਸ਼ ਕਹਿੰਦਾ ਉਹਦੇ ਅਨੁਸਾਰ ਚੱਲਦਾ ਹੈਗਾ, ਤਾਂ ਉਹਦਾ ਮਨ ਸਤਿਗੁਰ ਅੱਗੇ ਵੇਚਿਆ ਹੋਇਆ ਹੈ। ਅਤੇ ਉਹ ਜਿਵੇਂ ਜਿਵੇਂ ਗੁਰਬਾਣੀ ਦਾ ਹੁਕਮ ਹੈ, ਉਪਦੇਸ਼ ਹੈ, ਉਹ ਜਿਹੜੀ ਚੀਜ਼ ਛੱਡਣ ਨੂੰ ਗੁਰਬਾਣੀ ਕਹਿੰਦੀ ਉਹ ਛੱਡਦਾ ਜਾਂਦਾ ਹੈ। ਖਿਮਾ ਗਹੀ ਮਨ ਸਤਿਗੁਰ ਦੀਆ, ਉਹਦਾ ਤਿਆਗ ਕਰੀ ਜਾਂਦਾ ਹੈ ਅਤੇ ਜੋ ਗੁਰਬਾਣੀ ਦਾ ਉਪਦੇਸ਼ ਹੈ ਉਹਦੇ ਅਨੁਸਾਰ ਚੱਲਦਾ ਹੈ। ਖਰਾ ਖਰਾ ਆਖੇ ਸਭ ਕੋਏ, ਖਰਾ ਰਤਨ ਜੁਗ ਚਾਰੇ ਹੋਏ। ਫਿਰ ਉਹਨੂੰ ਸਾਰੇ ਜਿਹੜਾ ਹੁਣ ਸੱਚ ਦੇ ਅਨੁਸਾਰ ਚੱਲਦਾ ਹੈ, ਹੁਕਮ ਦੇ ਅਨੁਸਾਰ ਚੱਲਦਾ ਹੈ, ਗੁਰਬਾਣੀ ਦੇ ਉਪਦੇਸ਼ ਅਨੁਸਾਰ ਚੱਲਦਾ ਹੈ, ਉਹ ਤਾਂ ਖਰਾ ਹੋਣਾ ਹੀ ਹੈ। ਫਿਰ ਉਹਨੂੰ ਸਾਰੇ ਕਹਿੰਦੇ ਹੁਣ ਇਹ ਖਰਾ ਹੈ, ਇਹਦੇ ਵਿੱਚ ਖੋਟ ਨਹੀਂ ਹੈ। ਜਿੰਨਾ ਚਿਰ ਆਪਣੇ ਅੰਦਰ ਮਨ ਦੀ ਮਰਜ਼ੀ ਹੈ, ਮਾਇਆ ਦੀਆਂ ਇਛਾਵਾਂ ਹਨ, ਆਪਣੇ ਅੰਦਰ ਖੋਟ ਹੈਗੀ ਆ। ਇਹ ਖੋਟ ਕਰਕੇ ਹੀ ਆਪਾਂ ਨੂੰ ਸੱਚ ਦੀ ਸਮਝ ਨਹੀਂ ਆ ਰਹੀ ਹੈਗੀ। ਕਿਉਂਕਿ ਜਦੋਂ ਕੋਈ ਵੀ ਆਪਾਂ ਚੀਜ਼ ਦਾ ਵਿਸ਼ਲੇਸ਼ਣ ਕਰਦੇ ਹਾਂ, ਜੇ ਤਾਂ ਆਪਣੇ ਅੰਦਰ ਸੱਚ ਹੈਗਾ, ਜਿੰਨਾ ਕੁ ਸੱਚ ਹੈ ਆਪਾਂ ਨੂੰ ਉਨੀ ਕੁ ਸਮਝ ਆ ਰਹੀ ਹੈ। ਜੇ ਆਪਾਂ ਸੱਚ ਨੂੰ ਵਧਾਵਾਂਗੇ, ਜਿੰਨਾ ਸੱਚ ਨੂੰ ਵਧਾਵਾਂਗੇ ਉਨੀ ਹੀ ਗੁਰਬਾਣੀ ਦੀ ਸਮਝ ਜ਼ਿਆਦਾ ਆਉਣੀ ਹੈ। ਹੌਲੀ ਹੌਲੀ ਇਹ ਖਰਾ ਖਰਾ ਰਤਨ ਜੁਗ ਚਾਰੇ ਹੋਏ। ਫਿਰ ਇਹ ਜਿਹੜਾ ਚਾਰਾਂ ਯੁੱਗਾਂ ਦੇ ਵਿੱਚ ਇਹ ਖਰਾ ਹੋ ਜਾਂਦਾ ਹੈ, ਭਾਵ ਇਹਦੇ ਵਿੱਚ ਕੋਈ ਖੋਟ ਨਹੀਂ ਰਹਿੰਦੀ ਹੈ। ਫਿਰ ਇਹਨੂੰ ਚਾਰਾਂ ਯੁੱਗਾਂ ਦੀ ਸਮਝ ਆ ਜਾਂਦੀ ਹੈਗਾ, ਇਹ ਤੁਰੀਆ ਪਦ ਨੂੰ ਪ੍ਰਾਪਤ ਕਰ ਲੈਂਦਾ ਹੈ। ਫਿਰ ਇਹਦੀ ਜਿਹੜੀ ਜੀਵਾ ਸੱਚਖੰਡ ਬਣ ਜਾਂਦੀ ਹੈ। ਸੱਚਖੰਡ ਵਸੇ ਨਿਰੰਕਾਰ। ਹੁਣ ਕਿਉਂਕਿ ਸੱਚਖੰਡ ਜਿਹੜਾ ਹੈਗਾ ਉੱਥੇ ਨਿਰਾਕਾਰ ਜਿਹੜਾ ਜਿਹਨੂੰ ਸੱਚ ਦਾ ਗਿਆਨ ਹੈ ਉਹ ਵਸਦਾ ਹੈ। ਅਤੇ ਜਿਹੜਾ ਇੱਥੋਂ ਵੀ ਸੱਚਖੰਡ ਨੂੰ ਸਮਝ ਲਏਗਾ, ਆਪਣੇ ਮੂਲ ਦਾ ਗਿਆਨ ਲੈ ਲਏਗਾ, ਆਤਮ ਗਿਆਨੀ ਹੋ ਜਾਏਗਾ, ਬ੍ਰਹਮ ਗਿਆਨੀ ਹੋ ਜਾਏਗਾ, ਉਹ ਸੱਚਖੰਡ ਉਹਦਾ ਵਾਸਾ ਹੋ ਜਾਂਦਾ ਹੈ, ਆਪਣੇ ਨਿਜ ਕਰੋ ਦਾ ਵਾਸਾ ਹੋ ਜਾਂਦਾ ਹੈ ਅਤੇ ਉਹ ਜਨਮ ਮਰਨ ਦੇ ਚੱਕਰ ਤੋਂ ਬਚ ਜਾਂਦਾ ਹੈ। ਹੁਣ ਜੋ ਵੀ ਜੇ ਕਿਸੇ ਨੂੰ ਕੋਈ ਵੀ ਗੁਰਬਾਣੀ ਪ੍ਰਤੀ ਸ਼ੰਕਾ ਹੋਵੇ ਤਾਂ ਉਹ ਆਪਣਾ ਕਮੈਂਟ ਛੱਡ ਸਕਦਾ ਹੈ। ਜਿਵੇਂ ਗੁਰੂ ਦਾ ਹੁਕਮ ਹੋਏਗਾ ਉਹਦਾ ਜਵਾਬ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।